हाँ जी स्टूडेंट्स वेलकम करते हैं थोड़ा टूर स्टडी क्लास यूट्यूब चैनल दे विच। इस वीडियो दे विच स्टूडेंट्स अपन जिहड़े कि 10th क्लास का जो अज पंजाबी बी का एग्जाम से हो चुके अपन एग्जाम के जिहड़े कि आंसर से इस वीडियो दे विच डिस्कस करांगे। आई होप सारे बच्चों ने जिहड़े कि एग्जाम बहुत वधिया होया होना। सो स्टूडेंट्स यह पंजाबी बी की हो चुके एग्जाम की जिहड़े कि आंसर की है। सो मेरे को है सैट बी, बाकी ए और बी सैट के जिहड़े कि क्वेश्चन तो सेम होंदे ने सारे सैट के बट जिहड़े कि अगे पिछे होंदे ने तां तुसीं जिहड़े कि अपने अकॉर्डिंग देखना कि तुहाडे कोल किहड़ा सैट आया सी। तां हुण आपां आंसर्स डिस्कस करदे हां। फस्ट सुंदर लिखाई तुहाडे 5 मार्क्स की तो टोटल 65 का सी। ये फस्ट जिहड़ा क्वेश्चन सी समानार्थ शब्द दसने सी वस्तुनिष्ठ दे विचों निर्मल। निर्मल शब्द का समानार्थ शब्द सी साफ साफ, तो इहनूं आपां लिख सकदे हां शुद्ध सुथरा। ठीक है, ये सी इहदे समान अर्थ शब्द। नैक्सट अपना सी तुहाडा क्वेश्चन कि व्याकरण का किहड़ा अंग अर्थां दे अध्ययन का अर्थां दे अध्ययन नाल संबंधित है। तो अर्थां दे अध्ययन तो ही पता लगा अर्थबोध, तो अर्थबोध। उस तो बाद थर्ड सी ईड़ी हेठ लिखे वाक नूं लोड़ींदे विश्राम चिन्ह लाउणे सी पापा कौमा, पापा तो बाद कौमा वीर आ गया पिछे डंडी। अगला है भाषा किसनों कहिंदे ने, तां भाषा किसनों कहिंदे ने। सब तो एक बिल्कुल ईजी तो यह भी सी कि मनुख दे भावां नूं प्रगटाउण दे लई जिहड़े कि सब तो सफल साधन जिहड़ा है वह है भाषा, जिहनूं बोली कहिंदे ने। जां इहनूं एवें भी लिखिया जा सकदा सी मूँह विचों निकल वालियां जिन्हां आवाज़ां राहीं मनुख अपने विचार अपने मनोभाव ते अपने मन दे जिहड़े कि विचार नूं दूजिआं सामणे प्रगट करदा उहनूं जिहड़े कि भाषा कहा जांदा। तां भाषा दो प्रकार दी, इक होगी बोलचाल दी भाषा ते दूजी लिखती जां साहित्यक भाषा। अगे है पंजाबी विच स्वर धुनियां किहड़ियां ने, तां स्वर धुनियां हैगीआं ने स्वर धुनियां हुंदीआं ने जिन्हां दा उचारण समें जिहड़े कि मूँह दे विचों सांह जिहड़े कि मूँह दे विचों बेरोक बाहर निकलदा बिना किसी रुकावट ते जदों बाहर निकलदा तां जिहड़े कि उह होणगे उन्हां नूं कहा जांदा कि स्वर धुनियां। ते पंजाबी दे विच स्वर तीन अक्खर ने उड़ा अड़ा इड़ी इहनां नाल लग के अगे जिहड़े कि 10 लगा मात्रा लग के उह स्वर धुनियां बन जांदीआं ने। तां स्वर धुनियां किहड़ियां ने, तां इह 10 ने किहड़ियां ने तां इह दसणीआं सी। तो तुहाडा आंसर सिर्फ ये कि स्वर धुनियां किहड़ियां किहड़ियां ने, तो स्वर धुनियां जिहड़े कि 10 ने वह है किहड़ियां किहड़ियां ने मुक्ता कन्ना सिहारी बिहारी औंकड़ दलौंकड़ लामा दलामा हौड़ा कनौड़ा भाव की जिहड़ी महारनी आ। ठीक है, महारनी सी इह 10 स्वर धुनियां ने। नैक्सट तुहाडा क्वेश्चन सी अगे मेलण शब्द का पुलिंग रूप लिखना। तो मेलण शब्द का मेली मेली आपां कहिंदे कि तूं मेली बणिया फिरदा, तो मेली तो उहदा जिहड़ा कि पुलिंग बन गया मेली का मेलण। अगला है पंजाबी भाषा विच मोरनी किहड़ा वचन है, तो मोरनी एक वचन है, मोरनी एक वचन है, मोरनिया बहुवचन होगा, मोरनी एक वचन है। नैक्सट सी असी पढ़ते सां वाक विच किहड़ा काल है, तो असी पढ़ते सां तो यह भूतकाल भूतकाल। अगे गुवाचन शब्द का विरोधी, तो गुवाचन का विरोधी शब्द है लभना लभना। नैक्सट आ किसी लेखक की सब तो उत्तम रचना, सब तो उत्तम रचना तो उन्हों आप कहेंगे शाहकार शाहकार। नैक्सट अगे तुहाडे कोई भी लेख लिखना सी ते अगे पत्र पत्रां दे विचों दैन उस तो बाद संखेप रचना, तो यदा मैं तुहानूं टाइटल दस दिनी की सी। तो यदा टाइटल सी श्री गुरु नानक देव जी का उपदेश, श्री गुरु नानक देव जी दे उपदेश, यह सी यदा टाइटल। अगला है अगे क्वेश्चन आंसर फाइंड करने सी, तो इन्हां दे विचों पहले जिहड़े कि ये सी पैरे नूं पढ़ के फस्ट सी कई बार असी अपनी गलती मनण तो इनकारी क्यों हो जाने हाँ, तो इहदा आंसर यह सी कि कई बार असी अपनी गलती मनण तो इस करके इनकारी हो जाने भाव कि मना कर जाने क्योंकि इस गल नूं असी अपनी अणख नाल जोड़ लैने, क्योंकि इस गल नूं आपां ये रहा इहदा आंसर, क्योंकि असी
ਇਸ ਨੂੰ ਆਪਣੀ ਅਣਖ ਨਾਲ ਜੋੜ ਲੈਂਦੇ ਹਾਂ। ਤਾਂ ਫਸਟ ਦਾ ਆਂਸਰ ਸੀ ਉੜੇ ਦਾ। ਅਗਲਾ ਹੈ ਸਮਾਜ ਵਿੱਚ ਵਿਚਰਦੇ ਕਈ ਵਾਰ ਸਾਡੇ ਕੋਲੋਂ ਕੀ ਹੋ ਜਾਂਦਾ, ਤਾਂ ਕਈ ਵਾਰ ਸਾਡੇ ਕੋਲੋਂ ਜਿਹੜੇ ਕਿ ਗਲਤੀਆਂ ਹੋ ਜਾਂਦੀਆਂ ਨੇ, ਅਨੇਕਾਂ ਸਾਡੇ ਕੋਲੋਂ ਅਨੇਕਾਂ ਗਲਤੀਆਂ ਹੋ ਜਾਂਦੀਆਂ ਸਮਾਜ ਵਿੱਚ ਵਿਚਰਦਿਆਂ। ਇਹ ਐੜੇ ਦਾ ਆਂਸਰ। ਅੱਗੇ ਇੜੀ ਦਾ ਆਂਸਰ ਅਗਲਾ ਹੈ ਸਾਨੂੰ ਕਿਸ ਕਿਸਮ ਦੀ ਝਿਜਕ ਨਹੀਂ ਹੋਣੀ ਚਾਹੀਦੀ, ਤਾਂ ਸਾਨੂੰ ਕਿਹੜੀ ਕਿਸਮ ਦੀ ਝਿਜਕ ਨਹੀਂ ਹੋਣੀ ਚਾਹੀਦੀ, ਤਾਂ ਸਾਨੂੰ ਗਲਤੀ ਸਵੀਕਾਰ ਕਰ ਲੈਣ ਦੇ ਵਿੱਚ, ਸਾਨੂੰ ਆਪਣੀ ਗਲਤੀ ਸਵੀਕਾਰ ਕਰ ਲੈਣ ਦੇ ਵਿੱਚ ਕਿਸੇ ਕਿਸਮ ਦੀ ਝਿਜਕ ਨਹੀਂ ਹੋਣੀ ਚਾਹੀਦੀ। ਇਹ ਸੀ ਇੜੀ ਦਾ ਆਂਸਰ। ਨੈਕਸਟ ਅੱਗੇ ਜਿਹੜੇ ਕਿ ਵਾਕ ਬਣਾਉਣੇ ਸੀ ਇਹਨਾਂ ਨੂੰ ਤਾਂ ਕਿ ਅਰਥ ਸਪੱਸ਼ਟ ਹੋ ਜਾਣ, ਜਿਵੇਂ ਬਿੱਲੀ ਲਈ ਛਿੱਕਾ ਛੁੱਟ ਜਾਣਾ, ਤਾਂ ਇਹਦਾ ਅਰਥ ਹੁੰਦਾ ਬਿਨਾਂ ਕਿਸੇ ਯਤਨ ਦੇ ਇੱਛਾ ਪੂਰੀ ਹੋ ਜਾਣੀ, ਬਿਨਾਂ ਕਿਸੇ ਯਤਨ ਦੇ ਕੋਈ ਵੀ ਇੱਛਾ ਪੂਰੀ ਹੋ ਜਾਣੀ। ਤਾਂ ਆਪਾਂ ਇਹ 'ਤੇ ਕਿਸੇ ਵੀ ਤਰੀਕੇ ਨਾਲ ਤੁਸੀਂ ਵਾਕ ਬਣਾ ਸਕਦੇ ਸੀ ਕਿ ਬਿੱਲੀ ਲਈ ਛਿੱਕਾ ਟੁੱਟ ਪਿਆ, ਠੀਕ ਹੈ। ਭਾਵ ਕਿ ਕਿਸੇ ਵੀ ਤਰੀਕੇ ਨਾਲ ਕਹਿ ਸਕਦੇ ਹੋ ਕਿ ਉਸਦਾ ਬਿਨਾਂ ਕਿਸੇ ਯਤਨ ਦੇ ਉਹਦਾ ਕਾਰੋਬਾਰ ਬਹੁਤ ਵਧੀਆ ਚੱਲ ਰਿਹਾ, ਤਾਂ ਉਸ ਲਈ ਤਾਂ ਜਿਹੜੇ ਕਿ ਬਿੱਲੀ ਲਈ ਛਿੱਕਾ ਟੁੱਟ ਪੈਣ ਵਾਲੀ ਗੱਲ ਹੋ ਗਈ। ਅੱਡੀ ਨਾ ਲੱਗਣਾ ਤਾਂ ਬਹੁਤ ਖੁਸ਼ੀ ਹੋਣਾ, ਸਿੱਕਾ ਜੰਮਣਾ ਇਹ ਹੁੰਦਾ ਮੰਨਿਆ ਪਰਮੰਨਿਆ ਹੋ ਜਾਣਾ, ਠੀਕ ਹੈ, ਰੋਹਬ ਜੰਮਣਾ ਸਿੱਕਾ ਮੰਨਣਾ। ਤਾਂ ਅਗਲਾ ਸ਼ੇਰ ਦੀ ਮੁੱਛ ਫੜਨਾ, ਸ਼ੇਰ ਦੀ ਮੁੱਛ ਫੜਨ ਦਾ ਅਰਥ ਸੀ ਤਾਕਤਵਰ ਨਾਲ ਆਡਾ ਲਾਉਣਾ, ਤਾਕਤਵਰ ਨਾਲ ਆਡਾ ਲਾਉਣਾ। ਅਤੇ ਇਹਦੇ ਵਿੱਚ ਕਹਿ ਸਕਦੇ ਕਿ ਰਾਮ ਨੇ ਜਿਹੜੇ ਕਿ ਸ਼ਾਮ ਨਾਲ ਲੜਾਈ ਮੁੱਲ ਲੈ ਕੇ ਐਵੇਂ ਲੱਗਦਾ ਕਿ ਜਿਵੇਂ ਉਸਨੇ ਸ਼ੇਰ ਦੀ ਮੁੱਛ ਨੂੰ ਫੜ ਲਿਆ। ਅੱਗੇ ਕਾਂਜੀ ਘੋਲਣਾ, ਕਾਂਜੀ ਘੋਲਣਾ ਹੋ ਗਿਆ ਬੇਸਵਾਦੀ ਕਰਨਾ, ਕਿਸੇ ਵੀ ਤਰੀਕੇ ਨਾਲ ਵਾਕ ਬਣ ਸਕਦਾ ਸੀ। ਖਾਨਿਓ ਜਾਣਾ ਇਹ ਹੁੰਦਾ ਘਬਰਾ ਜਾਣਾ, ਮੈਂ ਸਭ ਦੇ ਅਰਥ ਦੱਸ ਰਹੀ ਹਾਂ ਤਾਂ ਕਿ ਤੁਹਾਨੂੰ ਪਤਾ ਲੱਗੇ ਵੀ ਤੁਸੀਂ ਕਿਸ ਤਰੀਕੇ ਦਾ ਜਿਹੜਾ ਕਿ ਵਾਕ ਬਣਾਇਆ। ਅੱਗੇ ਪੈਰ ਜੰਮਣਾ, ਪੈਰ ਜੰਮਣੇ ਦਾ ਅਰਥ ਹੁੰਦਾ ਸਥਿਰ ਹੋਣਾ, ਤਾਂ ਇਹਨੂੰ ਕਿਸੇ ਵੀ ਤਰੀਕੇ ਨਾਲ ਵਾਕ ਬਣ ਸਕਦਾ ਸੀ। ਝੱਗ ਛੱਡਣਾ ਹੁੰਦਾ ਗੁੱਸੇ ਦੇ ਵਿੱਚ ਆਉਣਾ। ਉਸ ਤੋਂ ਅੱਗੇ ਵਿਸ਼ਰਾਮ ਚਿੰਨ੍ਹ ਲਾਉਣੇ ਸੀ, ਰੋਟੀ ਟੁੱਕ ਤਿਆਰ ਕਰਨ 'ਚ ਹੋਰ ਕਿੰਨਾ ਸਮਾਂ ਲੱਗੇਗਾ, ਤਾਂ ਰੋਟੀ ਟੁੱਕ ਇੱਥੇ ਜੋੜ ਨਹੀਂ ਲਾਉਣੀ ਸੀ, ਰੋਟੀ ਤੋਂ ਬਾਅਦ ਰੋਟੀ ਟੁੱਕ ਦੇ ਵਿੱਚ ਜੋੜਨੀ, ਠੀਕ ਹੈ। ਚ ਤਾਂ ਇਹ ਇੱਥੇ ਲੱਗਣੀ ਸੀ ਛੁੱਟ ਮਰੋੜ, ਚੱਚੇ ਤੋਂ ਪਹਿਲਾਂ ਛੁੱਟ ਮਰੋੜ। ਅੱਗੇ ਕਿੰਨਾ ਸਮਾਂ ਲੱਗੇਗਾ, ਪ੍ਰਸ਼ਨ ਪੁੱਛਿਆ ਜਾ ਰਿਹਾ ਤਾਂ ਪ੍ਰਸ਼ਨ ਵਾਚਕ। ਰੋਟੀ ਟੁੱਕ ਦੇ ਵਿੱਚ ਜੋੜਨੀ, ਅੱਗੇ ਚੱਚਾ ਜਿੱਥੇ ਉੱਥੇ ਛੁੱਟ ਮਰੋੜ, ਦੈਨ ਅੱਗੇ ਲਾਸਟ ਦੇ ਵਿੱਚ ਪ੍ਰਸ਼ਨ ਵਾਚਕ ਚਿੰਨ੍ਹ। ਅੱਗੇ ਸੀ ਪੰਜਾਬੀ ਵਿੱਚ ਵਿਅੰਜਨ ਧੁਨੀਆਂ ਕਿੰਨੀਆਂ ਹਨ, ਤਾਂ ਪੰਜਾਬੀ ਦੇ ਵਿੱਚ ਵਿਅੰਜਨ ਧੁਨੀਆਂ ਤੁਸੀਂ ਇਹਦਾ ਆਂਸਰ ਲਿਖਣਾ ਸੀ ਸੱਸੇ ਤੋਂ ਰਾੜੇ ਤੱਕ ਵਿਅੰਜਨ ਧੁਨੀਆਂ ਨੇ। ਵਿਅੰਜਨ ਧੁਨੀਆਂ ਉਹ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਜਿਹੜੇ ਕਿ ਜਿਨ੍ਹਾਂ ਜਿਹੜੇ ਅੱਖਰਾਂ ਦੇ ਉਚਾਰਨ ਦੇ ਸਮੇਂ ਦੇ ਵਿੱਚ ਜੀਵ ਜਿਹੜੇ ਕਿ ਮੂੰਹ ਦੇ ਅੰਦਰ ਕਿਸੇ ਥਾਂ 'ਤੇ ਸ਼ੋਅ ਕੇ ਜਾਂ ਬੁੱਲਾਂ ਦੇ ਵਿੱਚ ਆਪਸ ਦੇ ਵਿੱਚ ਸ਼ੋਅ ਕੇ ਸਾਹ ਨੂੰ ਕੁਝ ਸਮਾਂ ਰੋਕ ਕੇ ਜਿਹੜੇ ਕਿ ਬਾਹਰ ਕੱਢਿਆ ਜਾਂਦਾ, ਅਤੇ ਉਹ ਹੋਣਗੀਆਂ ਵਿਅੰਜਨ ਧੁਨੀਆਂ। ਤਾਂ ਸੱਸੇ ਤੋਂ ਰਾੜੇ ਤੱਕ ਨੇ, ਇਹਦਾ ਆਂਸਰ ਸੱਸੇ ਤੋਂ ਰਾੜੇ ਤੱਕ, ਜਿਵੇਂ ਸਵਾਰ ਉਹ ਹੁੰਦੇ ਨੇ ਜਦੋਂ ਬੇਰੋਕ ਬਾਹਰ ਨਿਕਲਦੀ ਆ। ਅਗਲਾ ਹੈ ਗੁਰਮੁਖੀ ਲਿਪੀ ਅਤੇ ਵਰਨਮਾਲਾ ਵਿੱਚ ਕੀ ਅੰਤਰ ਹੈ, ਤਾਂ ਇਹਦੇ ਵਿੱਚ ਸੀ ਅੰਤਰ। ਅਤੇ ਆਪਾਂ ਜਿਹੜੇ ਕੱਲ੍ਹ ਮਾਡਲ ਟੈਸਟ ਪੇਪਰ ਕਰ ਰਹੇ ਸੀ ਉਹਨਾਂ ਦੇ ਵਿੱਚੋਂ ਕਾਫੀ ਕੁਐਸਚਨਸ ਨੇ। ਮਾਡਲ ਟੈਸਟ ਪੇਪਰ ਆਪਾਂ ਨੇ 5 ਮਾਡਲ ਟੈਸਟ ਪੇਪਰ ਕੀਤੇ ਸੀ, ਤਾਂ ਇਹਨਾਂ ਦੇ ਵਿੱਚ ਜਿਹੜਾ ਕਿ ਹੈ ਗੁਰਮੁਖੀ ਲਿਪੀ ਅਤੇ ਵਰਨਮਾਲਾ ਵਿੱਚ ਕੀ ਅੰਤਰ ਸੀ, ਤਾਂ ਗੁਰਮੁਖੀ ਲਿਪੀ ਦੇ ਵਿੱਚ ਲਿਪੀ ਉਹ ਹੁੰਦੀ ਹੈ ਜਿਹਦੇ ਵਿੱਚ ਉਹਨਾਂ ਸਾਰੇ ਚਿੰਨ੍ਹਾਂ ਨੂੰ ਕਿਹਾ ਜਾਂਦਾ ਜਿਨ੍ਹਾਂ ਦੇ ਵਿੱਚ ਵਰਨ ਅਤੇ ਲਗਾ ਮਾਤਰਾ ਹੁੰਦੀਆਂ ਨੇ। ਤਾਂ ਤੁਸੀਂ ਲਿਖਣਾ ਸੀ ਕਿ ਗੁਰਮੁਖੀ ਲਿਪੀ ਵਿੱਚ ਵਰਨ ਅਤੇ ਲਗਾ ਮਾਤਰਾ ਹੁੰਦੀਆਂ ਨੇ, ਜਦਕਿ ਵਰਨਮਾਲਾ ਦੇ ਵਿੱਚ ਸਿਰਫ ਕੇਵਲ ਵਰਨ ਹੁੰਦੇ ਨੇ, ਵਰਨ ਭਾਵ ਕਿ ਕੇਵਲ ਅੱਖਰ ਹੁੰਦੇ ਨੇ, ਵਰਨਮਾਲਾ ਦੇ ਵਿੱਚ ਕੇਵਲ ਅੱਖਰ ਹੁੰਦੇ ਨੇ, ਅਤੇ ਗੁਰਮੁਖੀ ਲਿਪੀ ਦੇ ਵਿੱਚ ਵਰਨ ਅਤੇ ਲਗਾ ਮਾਤਰਾ ਹੁੰਦੀਆਂ ਨੇ। ਇਹਨਾਂ 'ਚ ਅੰਤਰ ਆ। ਅੱਗੇ ਹੈ ਲੱਲੇ ਅਤੇ ਲੱਲੇ ਪੈਰ ਬਿੰਦੀ ਵਿੱਚ ਕੀ ਅੰਤਰ ਹੈ, ਤਾਂ ਇਹਦਾ ਆਂਸਰ ਸੀ ਜਿਹੜਾ ਕਿ ਆਪਣਾ, ਤਾਂ ਇਹਦੇ ਵਿੱਚ ਜਦੋਂ ਆਪਾਂ ਲੱਲੇ ਨੂੰ ਬੋਲਦੇ ਹਾਂ ਤਾਂ ਲੱਲੇ ਨੂੰ ਉਹ ਧੁਨੀ ਦਾ ਉਚਾਰਨ ਸਮੇਂ ਜਿਹੜੇ ਕਿ ਜੀਭ ਉੱਪਰਲੇ ਦੰਦ ਦੇ ਅੰਦਰਲੇ ਪਾਸੇ ਛੂੰਹਦੀ ਹੈ, ਤਾਂ ਆਪਣੀ ਜਿਹੜੀ ਜੀਭ ਆ ਜਿਵੇਂ ਤੁਸੀਂ ਬੋਲ ਕੇ ਦੇਖੋ ਲੱਲਾ, ਤਾਂ ਜੀਭ ਆ ਜਿਹੜੀ ਕਿ ਉੱਪਰਲੇ ਪਾਸੇ ਉੱਪਰਲੇ ਦੰਦਾਂ ਦੇ ਅੰਦਰਲੇ ਪਾਸੇ ਜਿਹੜੀ ਕਿ ਛੂੰਹਦੀ ਹੈ। ਅਤੇ ਲੱਲੇ ਪੈਰ ਬਿੰਦੀ ਜਦੋਂ ਆਪਾਂ ਬੋਲਦੇ ਹਾਂ ਤਾਂ ਇਹਦੇ ਵਿੱਚ ਜੀਭ ਆ ਜਿਹੜੀ ਕਿ ਉਲਟ ਕੇ ਕਠੋਰ ਤਾਲੂ ਨਾਲ ਛੂੰਹਦੀ ਹੈ, ਉਲਟ ਕੇ ਕਠੋਰ ਤਾਲੂ ਦੇ ਨਾਲ ਛੂੰਹਦੀ ਹੈ। ਇਹਨਾਂ ਦੇ ਵਿੱਚ ਇਹ ਫਰਕ ਸੀ, ਠੀਕ ਹੈ। ਜਿਵੇਂ ਆਪਾਂ ਬੋਲਦੇ ਹਾਂ ਜਲ, ਇਹ ਜਲ ਹੋ ਗਿਆ ਪਾਣੀ, ਜਦੋਂ ਜੱਜਾ ਲੱਲੇ ਦੇ ਪੈਰ 'ਚ ਬਿੰਦੀ ਪਾ ਦਿੰਦੇ ਹਾਂ ਜਲ, ਤਾਂ ਇਹ ਹੋ ਗਿਆ ਸੜ, ਠੀਕ ਹੈ।
ਤਾਂ ਇਹਨਾਂ ਦੇ ਵਿੱਚ ਇਹ ਫਰਕ ਸੀ, ਤੁਸੀਂ ਉਦਾਹਰਣ ਵੀ ਦੇ ਸਕਦੇ ਸੀ। ਵੈਸੇ ਤਾਂ ਤੁਸੀਂ ਇੰਨਾ ਕੁ ਲਿਖਣਾ ਸੀ ਵੀ ਜਦੋਂ ਆਪਾਂ ਲੱਲਾ ਬੋਲਦੇ ਹਾਂ ਤਾਂ ਇਹਦੇ ਉਚਾਰਨ ਦੇ ਸਮੇਂ ਜੀਭ ਉੱਪਰਲੇ ਦੰਦਾਂ ਦੇ ਅੰਦਰਲੇ ਪਾਸੇ ਛੂੰਹਦੀ ਹੈ, ਅਤੇ ਜਦੋਂ ਲੱਲੇ ਪੈਰ ਬਿੰਦੀ ਬੋਲਦੇ ਹਾਂ ਤਾਂ ਜੀਭ ਉਲਟ ਕੇ ਕਠੋਰ ਤਾਲੂ ਨਾਲ ਛੂੰਹਦੀ ਹੈ। ਅਗਲਾ ਹੈ ਆਪਣਾ ਕੁਸ਼ਚਨ, ਅਧਕ ਕਿਹੜੀ ਲਗਾ ਨਾਲ ਲੱਗਦੀ ਹੈ? ਤਾਂ ਅਧਕ ਕਿਹੜੀ ਲਗਾ ਦੇ ਨਾਲ ਲੱਗਦੀ ਹੈ? ਤਾਂ ਅਧਕ ਲੱਗਦੀ ਹੈ ਜਿਹੜੀ ਕਿ ਲਗਾ ਹੈਗੀਆਂ ਨੇ ਮੁਕਤਾ, ਅਧਕ ਲੱਗਦੀ ਹੈ ਮੁਕਤਾ ਦੇ ਨਾਲ, ਮੁਕਤਾ, ਠੀਕ ਹੈ। ਮੁਕਤਾ ਸਿਹਾਰੀ ਔਂਕੜ, ਸਿਹਾਰੀ ਔਂਕੜ। ਅਤੇ ਅੰਗਰੇਜ਼ੀ ਦੇ ਕੁਛ ਚਿੰਨ੍ਹ ਲਿਖਣ ਦੇ ਲਈ ਦੁਲਾਵੇਂ ਦੇ ਨਾਲ ਵੀ ਲੱਗਦੀ ਹੈ, ਦੁਲਾਵਾਂ, ਠੀਕ ਹੈ। ਜਿਵੇਂ ਕਿ ਆਪਾਂ ਨੇ ਅੰਗਰੇਜ਼ੀ ਦੇ ਵਿੱਚ ਕੁਛ ਵੀ ਲਿਖਣਾ ਹੋਵੇ ਤਾਂ ਦੁਲਾਵੇਂ ਦੇ ਨਾਲ ਵੀ ਆਪਾਂ ਪ੍ਰੈੱਸ, ਜਿਵੇਂ ਆਪਾਂ ਪ੍ਰੈੱਸ ਪਾਉਂਦੇ ਹਾਂ, ਤਾਂ ਮੁਕਤੇ ਦੇ ਨਾਲ, ਜਿਵੇਂ ਆਪਾਂ ਕੋਈ ਵੀ ਇਗਜ਼ਾਮਪਲ ਰੱਖ ਕੇ ਇਹਨਾਂ ਨੂੰ ਯਾਦ ਕੀਤਾ ਜਾ ਸਕਦਾ ਹੁੰਦਾ। ਮੁਕਤੇ ਦੇ ਨਾਲ ਲੱਗਦੀ ਸੀ, ਠੀਕ ਹੈ, ਸਿਹਾਰੀ ਦੇ ਨਾਲ, ਅਤੇ ਔਂਕੜ ਦੇ ਨਾਲ, ਅਤੇ ਦੁਲਾਵਾਂ ਦੇ ਨਾਲ, ਇਹਨਾਂ ਨਾਲ ਅੱਧਕ ਲੱਗਦੀ ਹੈ। ਅੱਗੇ ਊੜੇ ਨਾਲ, ਊੜੇ ਅੱਖਰ ਨਾਲ ਕਿਹੜੇ ਨਾਸਕੀ ਚਿੰਨ੍ਹ ਦੀ ਵਰਤੋਂ ਹੁੰਦੀ ਹੈ? ਤਾਂ ਊੜੇ ਅੱਖਰ ਦੇ ਨਾਲ ਜਿਹੜੀ ਕਿ ਨਾਸਕੀ ਚਿੰਨ੍ਹ ਬਿੰਦੀ ਲੱਗਦੀ ਹੈ, ਬਿੰਦੀ, ਬਿੰਦੀ ਲੱਗਦੀ ਹੈ। ਚਾਹੇ ਊੜੇ ਦੇ ਨਾਲ ਔਂਕੜ ਲਾ ਲਓ, ਚਾਹੇ ਦਲੌਂਕੜ, ਚਾਹੇ ਹੋੜਾ, ਇਹਨਾਂ ਸਾਰਿਆਂ ਦੇ ਨਾਲ ਜਿਹੜੀ ਕਿ ਨਾਸਕੀ ਚਿੰਨ੍ਹ ਬਿੰਦੀ ਲੱਗਦੀ ਹੈ। ਅਗਲਾ ਹੈ ਤਾਂ ਆਂਸਰ ਇਹਦਾ ਬਿੰਦੀ ਸੀ। ਸੰਯੁਕਤ ਅਕੈਰੀ ਕਿਰਿਆ ਦੇ ਨਾਲੋਂ ਕਿਵੇਂ ਵੱਖਰੇ? ਉਦਾਹਰਨਾਂ ਸਹਿਤ ਤਾਂ ਇਕੈਰੀ ਜਦੋਂ ਵਾਕ ਦੇ ਵਿੱਚ ਕਿਰਿਆ ਇੱਕ ਸ਼ਬਦ ਦੀ ਹੋਵੇ, ਜਦੋਂ ਵਾਕ ਦੇ ਵਿੱਚ ਕਿਰਿਆ ਇੱਕ ਸ਼ਬਦ ਦੀ ਕਿਰਿਆ ਹੋਵੇ, ਜਦੋਂ ਵਾਕ ਵਿੱਚ ਕਿਰਿਆ ਇੱਕ ਸ਼ਬਦ ਦੀ ਹੋਵੇ, ਠੀਕ ਆ, ਕਿਰਿਆ, ਤਾਂ ਉਹ ਹੁੰਦੀ ਹੈ ਅਕੈਰੀ। ਤਾਂ ਜਦੋਂ ਸੰਯੁਕਤ, ਜਦੋਂ ਕਿਰਿਆ ਇੱਕ ਤੋਂ ਵੱਧ ਸ਼ਬਦਾਂ ਦੇ ਸੰਯੋਗ ਤੋਂ ਬਣੇ, ਜਦੋਂ ਕਿਰਿਆ ਇੱਕ ਤੋਂ ਵੱਧ ਸ਼ਬਦਾਂ ਦੇ ਸੰਯੋਗ ਤੋਂ ਬਣੇ, ਤਾਂ ਉਹ ਹੋਊਗੀ ਸੰਯੁਕਤ। ਜਿਵੇਂ ਇਹਨਾਂ ਦੇ ਵਿੱਚ ਇਗਜ਼ਾਮਪਲਸ ਵੀ ਕਿਹਾ ਹੋਇਆ ਇਹਨਾਂ ਨੇ ਉਦਾਹਰਣਾਂ ਸਹਿਤ ਲਿਖਣਾ ਸੀ, ਜਿਵੇਂ ਕਿ ਮਾਰਕੀਟ ਦੇ ਅੱਗੇ ਪਾਰਕਿੰਗ ਲਈ ਜਿਹੜੀ ਕਿ ਖੁੱਲ੍ਹੀਆਂ ਥਾਵਾਂ ਹਨ, ਤਾਂ ਇਹਦੇ ਵਿੱਚ ਇਹ ਅਕੈਰੀ ਆ। ਅਤੇ ਸੰਯੁਕਤ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਹਰ ਸੈਕਟਰ ਦੇ ਵਿੱਚ ਸਕੂਲ, ਸਿਹਤ ਕੇਂਦਰ, ਮਨੋਰੰਜਨ ਸਥਾਨ, ਖੇਡਾਂ ਲਈ ਪਾਰਕ ਅਤੇ ਮਾਰਕੀਟਾਂ ਬਣੀਆਂ ਹਨ। ਅਗਲਾ ਯੋਜਕ ਜਾਂ ਵਿਸ਼ੇਸ਼ਣ, ਵਿਸ਼ੇਸ਼ਣ ਜਿਹੜੀ ਕਿ ਕਿਸੇ ਉਹ ਸ਼ਬਦ ਜੋ ਨਾਮ ਜਾਂ ਪੜਨਾਮ ਦੇ ਗੁਣ, ਔਗਣ, ਵਿਸ਼ੇਸ਼ਤਾ, ਗਿਣਤੀ ਮਿਣਤੀ ਦੱਸੇ ਉਹਨੂੰ ਜਿਹੜੇ ਕਿ ਵਿਸ਼ੇਸ਼ਣ ਕਿਹਾ ਜਾਂਦਾ। ਵਿਸ਼ੇਸ਼ਣ ਜਿਵੇਂ ਕਾਲਾ, ਗੋਰਾ, ਚੰਗਾ, ਬੁਰਾ, 3, 4, 15, 20 ਇਹ ਸਾਰੇ ਸੀ ਵਿਸ਼ੇਸ਼ਣ ਦੇ ਉਦਾਹਰਣ। ਅਤੇ ਯੋਜਕ ਦੇ ਵਿੱਚ ਜਿਹੜੇ ਕਿ ਆਪਣਾ ਆਂਸਰ ਆਉਣਾ ਸੀ ਤੁਹਾਡਾ, ਜਿਹਦੇ ਵਿੱਚ ਜਿਹੜੇ ਸ਼ਬਦ ਦੋ ਵਾਕਾਂਸ਼ਾਂ ਜਾਂ ਸ਼ਬਦਾਂ ਦੇ, ਦੋ ਸ਼ਬਦਾਂ ਨੂੰ ਆਪਸ ਦੇ ਵਿੱਚ ਜੋੜਨ, ਦੋ ਸ਼ਬਦਾਂ ਨੂੰ ਆਪਸ ਦੇ ਵਿੱਚ ਜੋੜਨ, ਉਹਨਾਂ ਨੂੰ ਯੋਜਕ ਕਿਹਾ ਜਾਂਦਾ। ਜਿਵੇਂ ਇਹਦੇ ਵਿੱਚ ਭੈਣ ਅਤੇ ਭਰਾ ਜਾ ਰਹੇ ਹਨ ਤਾਂ 'ਤੇ ਸ਼ਬਦ ਆ ਗਿਆ, ਅਤੇ ਹਰਜੀਤ ਨੇ ਆਖਿਆ ਕਿ ਮੈਂ ਅੱਜ ਬਿਮਾਰ ਹਾਂ ਤਾਂ ਕੀ ਆ ਗਿਆ, ਠੀਕ ਹੈ। ਇਹਦੇ ਉਦਾਹਰਣਾਂ ਸੀ, ਕੋਈ ਕਿਸੇ ਤਰੀਕੇ ਨਾਲ ਤੁਸੀਂ ਉਦਾਹਰਣ ਦੇ ਸਕਦੇ ਸੀ। ਅੱਗੇ ਇਹ ਜਿਹੜਾ ਵਾਕ ਬਣਾਉਣਾ ਸੀ ਇਹਨੂੰ ਭੂਤਕਾਲ ਅਤੇ ਭਵਿੱਖਕਾਲ ਦੇ ਵਿੱਚ ਬਣਾਉਣਾ ਸੀ, ਉਹ ਖੇਡਦਾ ਹੈ, ਤਾਂ ਇਹਨੂੰ ਭੂਤਕਾਲ ਦੇ ਵਿੱਚ ਇਹਦਾ ਬਣਨਾ ਸੀ, ਭੂਤਕਾਲ ਦੇ ਵਿੱਚ ਉਹ ਖੇਡਦਾ ਸੀ, ਤਾਂ ਇਹ ਬਣ ਗਿਆ ਜਿਹੜੇ ਕਿ ਇਹਦਾ ਭੂਤਕਾਲ। ਅਤੇ ਹੁਣ ਇਹਦਾ ਭਵਿੱਖਕਾਲ ਦੇ ਵਿੱਚ ਉਹ ਖੇਡੇਗਾ, ਠੀਕ ਆ, ਫਿਊਚਰ ਦੇ ਵਿੱਚ ਉਹ ਖੇਡੇਗਾ, ਤਾਂ ਇਹ ਬਣ ਗਿਆ ਭਵਿੱਖਕਾਲ। ਉਸ ਤੋਂ ਅਗਲਾ ਹੈ ਨੰਬਰ 13 'ਤੇ ਸੀ ਜਿਹੜਾ, ਇਹਨੂੰ ਬਚਨ ਅਤੇ ਲਿੰਗ ਬਦਲਣਾ ਸੀ, ਦੋ ਵੱਖੋ ਵੱਖਰੇ ਵਾਕਾਂ ਬਣਾਉਣੇ ਸੀ। ਤਾਂ ਛੋਟੀਆਂ ਲੜਕੀਆਂ ਖੇਡਦੀਆਂ ਹਨ, ਤਾਂ ਇਹ ਆਲਰੇਡੀ ਬਹੁ ਬਚਨ ਸੀ, ਇਹਨੂੰ ਆਪਾਂ ਇੱਕ ਬਚਨ ਬਣਾਵਾਂਗੇ। ਤੁਹਾਨੂੰ ਕੱਲ੍ਹ ਵੀ ਮੈਂ ਸਮਝਾ ਰਹੀ ਸੀ ਵੀ ਅਗਰ ਪਹਿਲਾਂ ਹੀ ਬਹੁ ਬਚਨ ਹੈ ਤਾਂ ਉਹਨੂੰ ਇੱਕ ਬਚਨ ਬਣਾਉਣਾ ਸੀ, ਅਤੇ ਜੇ ਇੱਕ ਬਚਨ ਹੈ ਤਾਂ ਉਹਨੂੰ ਬਹੁ ਬਚਨ ਬਣਾਉਣਾ ਸੀ। ਹੁਣ ਆਪਾਂ ਇੱਕ ਬਚਨ ਬਣਾਵਾਂਗੇ ਇਹਦਾ, ਤਾਂ ਆਪਣੇ ਕੋਲ ਬਣ ਜੂਗਾ ਛੋਟੀ ਲੜਕੀ ਖੇਡਦੀ ਹੈ। ਇਹ ਹੋ ਗਿਆ ਇਹਦਾ ਜਿਹੜਾ ਕਿ ਬਚਨ ਬਦਲੋ ਇੱਕ ਬਚਨ, ਅਤੇ ਹੁਣ ਇਹਦਾ ਆਪਾਂ ਲਿੰਗ ਬਦਲੋ ਬਣਨਾ ਸੀ। ਲਿੰਗ ਬਦਲੋ ਦੇ ਵਿੱਚ ਛੋਟੀਆਂ ਨਾ, ਪਹਿਲਾਂ ਹੀ ਬਹੁ ਬਚਨ ਆਪਾਂ ਵੀ ਬਹੁ ਬਚਨ 'ਚ ਬਣਾਉਣਾ ਸੀ। ਛੋਟੇ ਲੜਕੇ ਖੇਡਦੇ ਹਨ। ਇਹ ਸੀ ਇਹਦਾ ਰਾਈਟ ਆਂਸਰ। ਅਗਲਾ ਸੀ ਸਟੂਡੈਂਟਸ, ਬਹੁਤੇ ਸ਼ਬਦਾਂ ਦਾ ਇੱਕ ਸ਼ਬਦ, ਉਹ ਲੜਾਈ ਜਿਸ ਵਿੱਚ ਬਹੁਤ ਸਾਰੇ ਵਿਅਕਤੀ ਮਾਰੇ ਜਾਣ, ਤਾਂ ਇਹਨੂੰ ਕਹਾਂਗੇ ਆਪਾਂ ਘੱਲੂਕਾਰਾ। ਅਗਲਾ ਹੈ ਦੌਰਾ ਸ਼ਬਦ ਦੇ ਦੋ ਸਮਾਨ ਅਰਥ ਸ਼ਬਦ ਦੱਸ ਕੇ ਵੱਖ ਵੱਖ ਵਾਕ ਬਣਾਉਣੇ ਸੀ।
ਤਾਂ ਇਹਦੇ ਵਿੱਚ ਦੌਰਾ ਜਿਹੜੇ ਕਿ ਇੱਕ ਤਾਂ ਬਿਮਾਰੀ ਦਾ ਬਿਮਾਰੀ ਵੀ ਉਸਨੂੰ ਮਿਰਗੀ ਦਾ ਦੌਰਾ ਪੈ ਗਿਆ ਜਾਂ ਕੁਛ ਵੀ, ਠੀਕ ਹੈ। ਇੱਕ ਦੌਰਾ ਹੁੰਦਾ ਸੈਰ ਕਰਨਾ, ਜਿਵੇਂ ਆਪਾਂ ਕਹਿੰਦੇ ਕਿ ਰਾਮ ਜਿਹੜੇ ਕਿ ਵਿਦੇਸ਼ੀ ਦੌਰੇ 'ਤੇ ਗਿਆ ਹੋਇਆ, ਕੁਛ ਵੀ ਦੌਰਾ ਹੋ ਗਿਆ ਸੈਰ ਕਰਨਾ, ਅਤੇ ਇੱਕ ਹੋ ਗਿਆ ਬਿਮਾਰੀ, ਅਤੇ ਇੱਕ ਵੱਡਾ ਭਾਂਡਾ ਵੀ ਹੁੰਦਾ ਲਾਰੀ ਦੌਰੇ ਵਿੱਚ ਰੰਗ ਘੋਲ ਰਿਹਾ ਸੀ। ਅੱਗੇ ਹੈ ਔੜਕ ਸ਼ਬਦ ਦਾ ਸਮਾਨ ਅਰਥ ਸ਼ਬਦ, ਤਾਂ ਇਹਦੇ ਸਮਾਨ ਅਰਥ ਜਿਹੜੇ ਸ਼ਬਦ ਸੀ ਤਾਂ ਇਹਦਾ ਰਾਈਟ ਆਂਸਰ ਸੀ ਸਟੂਡੈਂਟਸ ਅਖੀਰ, ਅਖੀਰ ਅੰਤ, ਅਖੀਰ ਅੰਤ ਛੇਕੜ, ਇਹਦੇ ਸਮਾਨ ਅਰਥ ਸ਼ਬਦ ਸੀ। ਹਾਂਜੀ ਸਟੂਡੈਂਟਸ, ਇਹ ਸੀ ਤੁਹਾਡੇ ਆਂਸਰ ਕੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਥੈਂਕਸ।